ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਸ਼ਕਾਂ ਦੀ ਗੱਲ ਚੱਲਦੀ ਹੈ ਤਾਂ ਲੋਕ ਰਾਂਝੇ ਨੂੰ ਜਾਂ ਮਜਨੂ ਨੂੰ ਯਾਦ ਕਰਦੇ ਹਨ। ਇੱਕ ਵਾਰੀ ਇਦਾਂ ਹੀ ਤਿੰਨ ਪੰਜਾਬੀ ਟ੍ਰੇਨ ਵਿੱਚ ਸਫ਼ਰ ਕਰ ਰਹੇ ਸਨ। ਇਹਨਾਂ ਵਿੱਚੋਂ ਇੱਕ ਸਿੰਘ ਸੀ ਤੇ ਦੂਜੇ ਦੋ ਆਮ ਪੰਜਾਬੀ ਸਨ। ਇੱਕ ਪੰਜਾਬੀ ਨੇ ਆਸ਼ਕਾਂ ਦੀ ਗੱਲ ਸ਼ੁਰੂ ਕਰ ਲਈ ਤੇ ਕਹਿਣ ਲੱਗਿਆ ਕਿ ਮੈਂ ਹੀਰ ਵਾਰਿਸ ਸ਼ਾਹ ਪੜ੍ਹ ਕੇ ਹਟਿਆ ਹਾਂ ਅਤੇ ਸਮਝਦਾ ਹਾਂ ਕਿ ਧੀਤੋ ਰਾਂਝੇ ਵਰਗਾ ਹੋਰ ਕੋਈ ਆਸ਼ਕ ਨਹੀਂ ਹੋਇਆ। ਦੂਜਾ ਕਹਿੰਦਾ ਕਿ ਮੈਂ ਮੰਨਦਾ ਹਾਂ ਕਿ ਰਾਂਝਾ ਮਹਾਨ ਆਸ਼ਕ ਹੋਇਆ ਹੈ, ਪਰ ਕੈਜ਼, ਜਿਸ ਨੂੰ ਮਜਨੂ ਵੀ ਕਹਿੰਦੇ ਹਨ, ਸਭ ਤੋਂ ਵੱਡਾ ਆਸ਼ਕ ਹੋਇਆ ਹੈ। ਪਹਿਲਾ ਕਹਿੰਦਾ, ਨਹੀਂ ਭਾਈ, ਮਜਨੂ ਵਧੀਆ ਸੀ ਪਰ ਰਾਂਝੇ ਦਾ ਮੁਕਾਬਲਾ ਨਹੀਂ ਕਰ ਸਕਦਾ। ਰਾਂਝੇ ਨੇ ਹੀਰ ਦੇ ਪਿਆਰ ਵਿੱਚ 12 ਸਾਲ ਉਸਦੇ ਘਰ ਰਹਿ ਕੇ ਉਸਦੀਆਂ ਮੱਝਾਂ ਚਾਰੀਆਂ ਸਨ। ਉਹ ਤਾਂ ਬਿਲਕੁਲ ਹੀ ਕਮਲਾ ਸੀ। ਦੂਜਾ ਕਹਿੰਦਾ, ਕਮਲੇ ਦੀ ਗੱਲ ਨਾ ਕਰ, ਮਜਨੂ ਦਾ ਮਤਲਬ ਹੀ ਪਾਗਲ ਹੁੰਦਾ ਹੈ। ਕੈਜ਼ ਤਾਂ ਲੈਲਾ ਪਿੱਛੇ ਇੰਨਾ ਪਾਗਲ ਹੋ ਗਿਆ ਸੀ ਕਿ ਦੁਨੀਆ ਉਸ ਨੂੰ ਮਜਨੂ ਹੀ ਸੱਦਣ ਲੱਗ ਪਈ ਅਤੇ ਉਸ ਦਾ ਅਸਲੀ ਨਾਂ ਵੀ ਭੁੱਲ ਗਈ ਸੀ। ਰਾਂਝਾ ਮੱਝਾਂ ਚਾਰਦਾ ਸੀ ਪਰ ਮੌਜਾਂ ਕਰਦਾ ਸੀ। ਹੀਰ ਉਸ ਨੂੰ ਰੋਜ਼ ਮਿਲਦੀ ਹੁੰਦੀ ਸੀ ਤੇ ਕਦੇ ਚੂਰੀ, ਕਦੇ ਸ਼ੱਕਰ ਘਿਓ ਅਤੇ ਕਦੇ ਪੰਜੀਰੀ ਖਵਾਉਂਦੀ ਹੁੰਦੀ ਸੀ। ਦੂਜੇ ਪਾਸੇ ਵਿਚਾਰਾ ਮਜਨੂ ਤਾਂ ਲੈਲਾ ਨੂੰ ਦੇਖਣ ਲਈ ਵੀ ਤਰਸ ਗਿਆ ਸੀ ਅਤੇ ਅਰਬ ਦੇਸ਼ ਦੇ ਰੇਗਿਸਤਾਨਾਂ ਵਿੱਚ ਰੁਲ ਗਿਆ ਸੀ। ਅਖੀਰ ਉਸ ਦੀ ਮੌਤ ਵੀ ਇੱਦਾਂ ਹੀ ਹੋ ਗਈ ਸੀ। ਪਹਿਲਾ ਪੰਜਾਬੀ ਮਜਨੂ ਦੀ ਬਾਹਲੀ ਸਿਫਤ ਹੁੰਦੀ ਦੇਖ ਕੇ ਹਾਰਨ ਦੇ ਡਰੋਂ ਕੁਝ ਜੋਸ਼ ਵਿੱਚ ਬੋਲਿਆ ਕਿ ਠੀਕ ਹੈ, ਮਜਨੂ ਲੈਲਾ ਪਿੱਛੇ ਮਰ ਗਿਆ ਸੀ, ਪਰ ਜਦੋਂ ਹੀਰ ਦਾ ਵਿਆਹ ਸੈਦੇ ਨਾਲ ਕਰ ਦਿੱਤਾ ਸੀ ਤਾਂ ਰਾਂਝਾ ਕੰਨ ਪੜਾ ਕੇ ਜੋਗੀ ਬਣ ਗਿਆ ਸੀ। ਉਹ ਮਾਰਾ ਫਿਰਦਾ ਰਿਹਾ ਅਤੇ ਅਖੀਰ ਵਿੱਚ ਜਦੋਂ ਹੀਰ ਮਰ ਗਈ, ਉਹ ਵੀ ਹੀਰ ਦੀ ਕਬਰ 'ਤੇ ਸਦਮੇ ਨਾਲ ਹੀ ਮਰ ਗਿਆ ਸੀ। ਇੱਦਾਂ ਆਸ਼ਕਾਂ ਦੀ ਗੱਲ ਕਰਦੇ ਕਰਦੇ ਦੋਵੇਂ ਪੰਜਾਬੀ ਬਾਈ ਕੁਝ ਤਿੱਖੀ ਬਹਿਸ ਕਰਨ ਲੱਗ ਪਏ। ਜਦੋਂ ਉਹਨਾਂ ਦੀ ਬਹਿਸ ਸਿਖਰ 'ਤੇ ਪਹੁੰਚੀ ਅਤੇ ਉਹ ਇੱਕ ਦੂਜੇ ਨੂੰ ਜੋਸ਼ ਵਿੱਚ ਬੁਰਾ ਭਲਾ ਕਹਿਣ ਤੱਕ ਜਾਣ ਲੱਗੇ ਤਾਂ ਉਹਨਾਂ ਦੇ ਸਾਹਮਣੇ ਵਾਲੀ ਸੀਟ 'ਤੇ ਬੈਠਾ ਗੁਰਸਿੱਖ ਬੋਲ ਪਿਆ। ਉਹ ਉਹਨਾਂ ਨੂੰ ਪੁੱਛਣ ਲੱਗਿਆ ਕਿ ਤੁਸੀਂ ਕਿਰਪਾ ਕਰਕੇ ਦੱਸੋ ਕਿ ਆਪਾਂ ਕਿਸ ਆਧਾਰ 'ਤੇ ਫੈਸਲਾ ਕਰ ਸਕਦੇ ਹਾਂ ਕਿ ਸਭ ਤੋਂ ਵੱਡਾ ਆਸ਼ਿਕ ਕੌਣ ਹੈ। ਇਹ ਸੁਣ ਕੇ ਦੋਵੇਂ ਪੰਜਾਬੀ ਵੀਰ ਠਠੰਬਰ ਗਏ। ਕੁਝ ਸੋਚ ਕੇ ਕਹਿਣ ਲੱਗੇ ਕਿ ਜਿਸ ਆਸ਼ਕ ਨੇ ਆਪਣੇ ਪਿਆਰ ਵਾਸਤੇ ਸਭ ਤੋਂ ਵੱਡੀ ਕੁਰਬਾਨੀ ਕੀਤੀ ਹੋਵੇ, ਉਹ ਸਭ ਤੋਂ ਵੱਡਾ ਆਸ਼ਕ ਹੈ। ਦੋਨੋਂ ਜਾਣੇ ਫਿਰ ਆਪੋ ਆਪਣੇ ਹੀਰੋ ਨੂੰ ਸਲਾਹੁਣ ਲੱਗ ਪਏ। ਪਹਿਲਾ ਕਹੇ ਰਾਂਝਾ ਅਤੇ ਦੂਜਾ ਕਹੇ ਮਜਨੂ। ਗੁਰਸਿੱਖ ਬੋਲਿਆ ਕਿ ਭਾਈ, ਤੁਸੀਂ ਦੋਵੇਂ ਹੀ ਗਲਤ ਹੋ। ਸਾਡੇ ਪਿੰਡ ਦਾ ਨਿੰਮਾ ਮਜਨੂ ਅਤੇ ਰਾਂਝੇ ਦੋਹਾਂ ਤੋਂ ਵੱਡਾ ਆਸ਼ਕ ਸੀ। ਦੋਵੇਂ ਹੈਰਾਨ ਹੋ ਗਏ ਕਿ ਇਹ ਨਿੰਮਾ ਕਿੱਥੋਂ ਆ ਗਿਆ। ਉਹ ਗੁਰਸਿੱਖ ਨੂੰ ਕਹਿਣ ਲੱਗੇ ਕਿ ਸਾਨੂੰ ਨਿੰਮੇ ਬਾਰੇ ਦੱਸੋ। ਗੁਰਸਿੱਖ ਨੇ ਲੰਬਾ ਸਾਹ ਲੈ ਕੇ ਦੱਸਿਆ ਕਿ ਨਿੰਮੇ ਦਾ ਬਾਲ ਉਮਰ ਵਿੱਚ ਹੀ ਉਸ ਨਾਲ ਪਿਆਰ ਹੋ ਗਿਆ ਸੀ। ਜਿੱਦਣ ਦਾ ਉਸ ਦਾ ਪਿਆਰ ਪਿਆ, ਉਹ ਦਿਨ ਰਾਤ ਆਪਣੀ ਮਸ਼ੂਕ ਨਾਲ ਹੀ ਰਿਹਾ। ਜਦੋਂ ਉਸ ਦੀ ਮਸ਼ੂਕ ਉਸ ਦੇ ਕੋਲ ਨਹੀਂ ਹੁੰਦੀ ਤਾਂ ਉਹ ਉਸ ਬਾਰੇ ਹੀ ਸੋਚਦਾ ਰਹਿੰਦਾ। ਉਸ ਦੇ ਪਿਆਰ ਵਿੱਚ ਉਸਨੇ ਸਕੂਲ ਵਿੱਚੇ ਹੀ ਛੱਡ ਦਿੱਤਾ ਅਤੇ ਕੰਮ ਵੀ ਨਾ ਕੀਤਾ। ਘਰੋਂ ਬਹੁਤ ਹੀ ਅਮੀਰ ਸੀ, ਸੋ ਖਰਚਾ ਪਾਣੀ ਚੱਲਦਾ ਰਿਹਾ। ਉਸਨੇ ਨਾ ਕੰਮ ਕੀਤਾ, ਨਾ ਪੜ੍ਹਾਈ ਕੀਤੀ, ਨਾ ਕੁਝ ਧਰਮ ਕਰਮ ਹੀ ਕੀਤਾ। ਬਸ ਦਿਨ ਰਾਤ ਆਪਣੀ ਪ੍ਰੇਮਿਕਾ ਦੀ ਸੰਗਤ ਵਿੱਚ ਹੀ ਰਿਹਾ। ਘਰਦਿਆਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਉਹ ਨਾ ਸੁਧਰਿਆ। ਘਰਦਿਆਂ ਨੇ ਉਸ ਦਾ ਜ਼ਬਰਦਸਤੀ ਵਿਆਹ ਕਰ ਦਿੱਤਾ, ਪਰ ਉਸਨੇ ਆਪਣੀ ਮਸ਼ੂਕ ਨਾ ਛੱਡੀ। ਉਸਦੇ ਬੱਚੇ ਵੀ ਹੋ ਗਏ, ਪਰ ਉਸਨੇ ਬੱਚਿਆਂ ਦਾ ਮੋਹ ਵੀ ਨਾ ਕੀਤਾ। ਨਾ ਉਸਨੂੰ ਧਨ ਦਾ ਲੋਭ ਸੀ, ਨਾ ਬੱਚਿਆਂ ਦਾ ਮੋਹ। ਨਾ ਉਸਨੂੰ ਪਤਨੀ ਨਾਲ ਕਾਮ ਦੀ ਕੋਈ ਖਾਸ ਸ਼ੁੱਧ ਸੀ ਅਤੇ ਨਾ ਹੀ ਉਹ ਆਪਣੀ ਮਸ਼ੂਕ ਦੀ ਸੰਗਤ ਕਰਨ ਵੇਲੇ ਗੁੱਸਾ ਹੀ ਕਰਦਾ ਸੀ। ਸਿਰੇ ਦਾ ਆਸ਼ਕ ਸੀ। ਅਖੀਰ ਉਸ ਦੀ ਮੌਤ ਵੀ ਆਪਣੀ ਪ੍ਰੇਮਿਕਾ ਦੀਆਂ ਬਾਹਾਂ ਵਿੱਚ ਹੀ ਹੋ ਗਈ। ਨਿੰਮੇ ਦੀ ਕਹਾਣੀ ਸੁਣ ਕੇ ਦੋਵੇਂ ਪੰਜਾਬੀ ਹੈਰਾਨ ਹੋ ਗਏ। ਕਹਿਣ ਲੱਗੇ, ਯਾਰ, ਅਸੀਂ ਤਾਂ ਇੱਦਾਂ ਦਾ ਆਸ਼ਕ ਕਦੇ ਦੇਖਿਆ ਸੁਣਿਆ ਵੀ ਨਹੀਂ। ਇਹ ਤਾਂ ਵਾਕਈ ਹੀ ਰਾਂਝੇ ਅਤੇ ਮਜਨੂ ਤੋਂ ਵੀ ਉੱਪਰ ਦਾ ਆਸ਼ਕ ਸੀ। ਜੇ ਕਿਤੇ ਰਾਂਝੇ ਜਾਂ ਮਜਨੂ ਦਾ ਵਿਆਹ ਹੋ ਜਾਂਦਾ ਤਾਂ ਉਹਨਾਂ ਦਾ ਸਾਰਾ ਇਸ਼ਕ 2 ਦਿਨ ਵਿੱਚ ਨਿਕਲ ਜਾਣਾ ਸੀ। ਪਰ ਇਹ ਪਤੰਦਰ ਨਿੰਮਾ ਤਾਂ ਵਿਆਹ ਤੋਂ ਬਾਅਦ ਵੀ ਪੂਰਾ ਕਾਇਮ ਰਿਹਾ। ਗੁਰਸਿੱਖ ਕਹਿਣ ਲੱਗਾ ਕਿ ਉਸ ਨੂੰ ਡਾਕਟਰ ਨੇ ਬਹੁਤ ਮਨਾ ਕੀਤਾ ਸੀ ਕਿ ਆਪਣੀ ਪ੍ਰੇਮਿਕਾ ਦੀ ਸੰਗਤ ਛੱਡ ਦੇ, ਪਰ ਉਹ ਨਹੀਂ ਮੰਨਿਆ। ਦੋਨਾਂ ਨੇ ਹੈਰਾਨ ਹੋ ਕੇ ਪੁੱਛਿਆ ਕਿ ਡਾਕਟਰ ਨੇ ਕਿਉਂ ਮਨਾ ਕੀਤਾ ਸੀ। ਡਾਕਟਰ ਨੂੰ ਕੀ ਮਤਲਬ ਸੀ ਕਿ ਨਿੰਮਾ ਕਿਸ ਕੁੜੀ ਨਾਲ ਪਿਆਰ ਕਰਦਾ ਸੀ। ਫਿਰ ਕਹਿੰਦੇ, ਇਹ ਦੱਸੋ ਕਿ ਉਸ ਦੀ ਮਸ਼ੂਕ ਦਾ ਨਾਂ ਕੀ ਸੀ ਅਤੇ ਨਿੰਮੇ ਤੋਂ ਬਾਅਦ ਉਸ ਦਾ ਕੀ ਬਣਿਆ। ਗੁਰਸਿੱਖ ਕਹਿਣ ਲੱਗਿਆ ਕਿ ਉਸ ਦਾ ਨਾਂ ਸੀ ਲਾਲ ਪਰੀ ਅਤੇ ਨਿੰਮੇ ਤੋਂ ਬਾਅਦ ਉਸਨੇ ਕੋਈ ਹੋਰ ਯਾਰ ਲੱਭ ਲਿਆ ਸੀ। ਹੁਣ ਦੋਨਾਂ ਨੂੰ ਸਮਝ ਆ ਗਈ ਕਿ ਨਿੰਮੇ ਦੀ ਪ੍ਰੇਮਿਕਾ ਤਾਂ ਅਸਲ ਵਿੱਚ ਸ਼ਰਾਬ ਸੀ। ਉਹ ਕਹਿਣ ਲੱਗੇ, ਬਾਈ, ਤੂੰ ਤਾਂ ਐਵੇਂ ਸਾਡਾ ਟਾਈਮ ਖਰਾਬ ਕੀਤਾ। ਭਲਾ ਮਜਨੂ ਅਤੇ ਰਾਂਝੇ ਦਾ ਤੇ ਨਿੰਮੇ ਦਾ ਕੀ ਮੁਕਾਬਲਾ। ਗੁਰਸਿੱਖ ਕਹਿਣ ਲੱਗਿਆ ਕਿ ਤੁਸੀਂ ਹੀ ਕਿਹਾ ਸੀ, ਜੋ ਆਪਣੇ ਪਿਆਰ ਵਾਸਤੇ ਸਭ ਤੋਂ ਵੱਧ ਕੁਰਬਾਨੀ ਕਰੇ, ਉਹ ਸਭ ਤੋਂ ਵੱਡਾ ਆਸ਼ਕ ਹੈ। ਇਸ ਹਿਸਾਬ ਨਾਲ ਤਾਂ ਨਿੰਮਾ ਹੀ ਸਭ ਤੋਂ ਵੱਡਾ ਆਸ਼ਕ ਹੋਇਆ ਹੈ।
ਅੱਜ ਕੱਲ੍ਹ ਚਿੱਟਾ ਖਾਣ ਵਾਲੇ ਤਾਂ ਨਿੰਮੇ ਤੋਂ ਵੀ ਵੱਡੇ ਆਸ਼ਕ ਹਨ। ਦੋਵੇਂ ਪੰਜਾਬੀ ਹੱਸ ਪਏ ਅਤੇ ਕਹਿਣ ਲੱਗੇ ਕਿ ਲੈਲਾ ਜਾਂ ਹੀਰ ਵਾਲੇ ਪਿਆਰ ਵਿੱਚ ਅਤੇ ਸ਼ਰਾਬ ਜਾਂ ਚਿੱਟੇ ਵਾਲੇ ਪਿਆਰ ਵਿੱਚ ਬਹੁਤ ਫ਼ਰਕ ਹੈ। ਗੁਰਸਿੱਖ ਪੁੱਛਦਾ ਕਿ ਕੀ ਫ਼ਰਕ ਹੈ? ਪਿਆਰ ਤਾਂ ਪਿਆਰ ਹੀ ਹੁੰਦਾ ਹੈ। ਪਿਆਰ ਦੀ ਵਸਤੂ ਫ਼ਰਕ ਹੋ ਸਕਦੀ ਹੈ, ਪਰ ਪਿਆਰ ਤਾਂ ਇੱਕ ਹੀ ਜਜ਼ਬੇ ਦਾ ਨਾਂ ਹੈ। ਜੋ ਪਿਆਰ ਨਿੰਮੇ ਦੇ ਮਨ ਵਿੱਚ ਸੀ, ਉਹੋ ਹੀ ਪਿਆਰ ਰਾਂਝੇ ਅਤੇ ਮਜਨੂ ਦੇ ਮਨ ਵਿੱਚ ਸੀ। ਪਿਆਰ ਦੀਆਂ ਵਸਤੂਆਂ ਅਲੱਗ ਸਨ, ਪਰ ਪਿਆਰ ਵਾਲਾ ਜਜ਼ਬਾ ਤਾਂ ਇੱਕ ਹੀ ਸੀ। ਇਸ ਤੋਂ ਬਾਅਦ ਸਾਰੇ ਚੁੱਪ ਛਾ ਗਈ। ਸਾਰੇ ਸੋਚਣ ਲੱਗ ਪਏ। ਕੁਝ ਸਮੇਂ ਬਾਅਦ ਗੁਰਸਿੱਖ ਨੇ ਚੁੱਪੀ ਇਸ ਤਰ੍ਹਾਂ ਭੰਨੀ ਕਿ ਭਾਈ, ਤੁਹਾਡੀ ਆਸ਼ਕ ਦੀ ਪਰਿਭਾਸ਼ਾ ਹੀ ਗਲਤ ਹੈ, ਜਾਂ ਕਹੋ ਕਿ ਅਧੂਰੀ ਹੈ। ਕੇਵਲ ਇਹੋ ਹੀ ਜ਼ਰੂਰੀ ਨਹੀਂ ਕਿ ਪਿਆਰ ਦੀ ਮਾਤਰਾ ਦੇਖੀ ਜਾਵੇ ਕਿ ਕਿਸ ਵਿੱਚ ਵੱਧ ਹੈ, ਬਲਕਿ ਇਹ ਦੇਖਣਾ ਜ਼ਰੂਰੀ ਹੈ ਕਿ ਪਿਆਰ ਵਾਲੀ ਵਸਤੂ ਕੀ ਹੈ। ਕਾਮੀ ਨੂੰ ਕਾਮਣ ਪਿਆਰੀ ਹੁੰਦੀ ਹੈ ਅਤੇ ਅਮਲੀ ਨੂੰ ਅਮਲ। ਲੋਭੀ ਨੂੰ ਧਨ ਪਿਆਰਾ ਹੁੰਦਾ ਹੈ ਅਤੇ ਹੰਕਾਰੀ ਨੂੰ ਆਪਣੀ ਸ਼ੋਭਾ। ਚੋਰ ਨੂੰ ਚੋਰੀ ਪਿਆਰੀ ਅਤੇ ਲੀਡਰ ਨੂੰ ਗੱਦੀ। ਸ਼ਰਾਬੀ ਨੂੰ ਸ਼ਰਾਬ ਪਿਆਰੀ ਹੁੰਦੀ ਹੈ ਅਤੇ ਤੰਬਾਕੂਖੋਰ ਨੂੰ ਸਿਗਰਟ। ਇਹਨਾਂ ਲੋਕਾਂ ਦਾ ਆਪਣੇ ਪਿਆਰ ਵਾਲੀਆਂ ਵਸਤੂਆਂ ਜਿਵੇਂ ਕਾਮਣ, ਅਮਲ, ਧਨ, ਸ਼ੋਭਾ, ਚੋਰੀ, ਲੀਡਰੀ, ਸ਼ਰਾਬ, ਸਿਗਰਟ ਆਦਿ ਨਾਲ ਅਥਾਹ ਪਿਆਰ ਹੁੰਦਾ ਹੈ ਅਤੇ ਇਹ ਲੋਕ ਇਹਨਾਂ ਚੀਜ਼ਾਂ ਵਾਸਤੇ ਬਹੁਤ ਕੁਝ ਕੁਰਬਾਨ ਕਰ ਦਿੰਦੇ ਹਨ। ਪਰ ਇਸ ਨਾਲ ਇਹ ਲੋਕ ਮਹਾਨ ਆਸ਼ਕ ਤਾਂ ਨਹੀਂ ਬਣ ਜਾਂਦੇ। ਸੋ ਅਸਲ ਵਿੱਚ ਸਭ ਤੋਂ ਵੱਡਾ ਆਸ਼ਕ ਉਹ ਹੈ ਜਿਸ ਦਾ ਪਿਆਰ ਵੀ ਬਹੁਤ ਵੱਡਾ ਹੋਵੇ ਅਤੇ ਪਿਆਰ ਦੀ ਵਸਤੂ ਜਿਸ ਨਾਲ ਉਹ ਪਿਆਰ ਕਰਦਾ ਹੈ ਸਭ ਤੋਂ ਮਹਾਨ ਹੋਵੇ। ਹੁਣ ਦੋਵੇਂ ਪੰਜਾਬੀ ਭਾਈ ਗੁਰਸਿੱਖ ਨੂੰ ਬੇਤਾਬ ਹੋ ਕੇ ਪੁੱਛਣ ਲੱਗੇ ਕਿ ਫਿਰ ਸਾਨੂੰ ਦੱਸੋ ਕਿ ਸਭ ਤੋਂ ਪਿਆਰ ਵਾਲੀ ਵਸਤੂ ਕੀ ਹੈ ਅਤੇ ਉਸ ਵਸਤੂ ਨਾਲ ਪਿਆਰ ਕਰਨ ਵਾਲੇ ਕੌਣ ਹਨ। ਗੁਰਸਿੱਖ ਇਹ ਸੁਣ ਕੇ ਵਜਦ ਵਿੱਚ ਆ ਗਿਆ। ਉਸਦੇ ਰੋਮ ਰੋਮ ਖੜੇ ਹੋ ਗਏ ਅਤੇ ਸਰੀਰ ਵਿੱਚ ਮਿੱਠੀ ਮਿੱਠੀ ਚਰਨਾਹਟ ਹੋਣ ਲੱਗ ਪਈ। ਉਸ ਦੀਆਂ ਗੱਲਾਂ ਖੂਨ ਦੀ ਗਰਦਿਸ਼ ਤੇਜ਼ ਹੋਣ ਕਰਕੇ ਗਰਮ ਹੋ ਗਈਆਂ ਅਤੇ ਲਾਲ ਸੁਰਖ ਹੋ ਗਈਆਂ। ਉਸਦੇ ਨੇਤਰ ਇੱਕ ਰਹੱਸਮਈ ਰਸ ਨਾਲ ਭਰ ਗਏ ਅਤੇ ਅੱਧ ਮੀਟੇ ਹੋ ਗਏ। ਉਸਦੀ ਹਾਲਤ ਇਵੇਂ ਹੋ ਗਈ ਜਿਵੇਂ ਕਿਸੇ ਅੱਲ੍ਹੜ ਮੁਟਿਆਰ ਨੂੰ ਸਖੀਆਂ ਉਸਦੇ ਮੰਗੇਤਰ ਦਾ ਨਾਂ ਪੁੱਛ ਲੈਣ। ਉਹ ਮੁਟਿਆਰ ਉਦੋਂ ਕਿਵੇਂ ਲਾਲ ਹੋ ਜਾਂਦੀ ਹੈ, ਸ਼ਰਮਾ ਜਾਂਦੀ ਹੈ ਅਤੇ ਨਾਲ ਹੀ ਮੰਗੇਤਰ ਦਾ ਨਾਂ ਨੂੰ ਸੁਣ ਕੇ ਕੁਝ ਮਾਣ ਵਾਲੀ ਹੋ ਜਾਂਦੀ ਹੈ। ਕੁਝ ਅਜਿਹੀ ਹਾਲਤ ਉਸ ਗੁਰਸਿੱਖ ਦੀ ਹੋ ਗਈ। ਉਸਦੇ ਬੁੱਲ੍ਹਾਂ 'ਤੇ ਪਿਆਰੇ ਕਾਲ ਪੁਰਖ ਦਾ ਨਾਂ ਇਵੇਂ ਆਇਆ ਜਿਵੇਂ ਪਹਾੜ ਵਿੱਚੋਂ ਲਾਵਾ ਫੁੱਟ ਪਿਆ ਹੋਵੇ ਜਾਂ ਸਾਉਣ ਦੇ ਮਹੀਨੇ ਵਿੱਚ ਅਚਾਨਕ ਅਥਾਹ ਪਾਣੀ ਦਾ ਸੈਲਾਬ ਆ ਗਿਆ ਹੋਵੇ। ਆਪਣੇ ਆਪ ਨੂੰ ਕੰਟਰੋਲ ਕਰਕੇ ਉਹ ਗੁਰਸਿੱਖ ਨੇ ਦੱਸਿਆ ਕਿ ਸਭ ਤੋਂ ਉੱਤਮ ਵਸਤੂ ਪਿਆਰ ਵਾਸਤੇ ਹੋਰ ਕੋਈ ਨਹੀਂ, ਬਲਕਿ ਸਭ ਦਾ ਜੀਵਨ, ਸਭ ਦਾ ਆਧਾਰ ਪਿਆਰਾ ਅਕਾਲ ਪੁਰਖ ਵਾਹਿਗੁਰੂ ਹੈ ਅਤੇ ਸਭ ਤੋਂ ਵੱਡੇ ਆਸ਼ਕ ਹਨ ਅਕਾਲ ਪੁਰਖ ਦੇ ਪ੍ਰੇਮ ਵਿੱਚ ਰੰਗੇ ਹੋਏ ਗੁਰਸਿੱਖ ਭਗਤ ਜਨ। ਆਸ਼ਕਾਂ ਦੇ ਸਰਤਾਜ ਸ਼੍ਰੀ ਗੁਰੂ ਪੰਚਮੇਸ਼ ਪਿਤਾ ਜੀ, ਜਿਨ੍ਹਾਂ ਨੇ ਪਿਆਰੇ ਦੀ ਖਾਤਰ ਤੱਤੀ ਤਵੀ 'ਤੇ ਬੈਠਣਾ ਕੀਤਾ ਅਤੇ ਸਿਰ ਵਿੱਚ ਮੱਚਦੀ ਰੇਤ ਪੁਆਈ। ਪਿਆਰੇ ਦੇ ਪਿਆਰ ਵਿੱਚ ਇੱਦਾਂ ਮਖਮੂਰ ਰਹੇ ਕਿ ਜਿਵੇਂ ਫੁੱਲਾਂ ਦੀ ਸੇਜ 'ਤੇ ਬੈਠੇ ਹੋਣ ਅਤੇ ਉੱਤੋਂ ਸਾਉਣ ਦੇ ਮਹੀਨੇ ਦੀ ਮਿੱਠੀ ਫੁਹਾਰ ਪੈਂਦੀ ਹੋਵੇ। ਜਾਂ ਦੇਖੋ ਉਹਨਾਂ ਤਿੰਨ ਆਸ਼ਕਾਂ ਵੱਲ ਜਿਨ੍ਹਾਂ ਨੇ ਆਪਣੇ ਪਿਆਰੇ ਮਹਿਬੂਬ ਸ਼੍ਰੀ ਨੋਮੇਸ਼ ਪਿਤਾ ਜੀ ਭਾਵ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਦੀਦਾਰ ਕਰਦੇ ਹੋਏ ਸਿਰ 'ਤੇ ਆਰੇ ਚਲਵਾਏ, ਦੇਗ ਵਿੱਚ ਉਬਾਲੇ ਗਏ ਅਤੇ ਰੂੰ ਵਿੱਚ ਲਪੇਟ ਕੇ ਸਾੜੇ ਗਏ। ਉਹਨਾਂ ਦੇ ਮੱਥੇ 'ਤੇ ਸ਼ਿਕਨ ਤੱਕ ਨਾ ਆਈ, ਬਸ ਆਪਣੇ ਮਹਿਬੂਬ ਦੇ ਚੰਨ ਚਿਹਰੇ ਵੱਲ ਚੰਦ ਚਕੋਰ ਵਾਂਗ ਦੇਖਦੇ ਰਹੇ। ਜਾਂ ਦੇਖੋ ਪਿਆਰੇ ਗੁਰੂ ਜੀ ਦੇ ਦੁਲਾਰੇ, ਗੁਰੂ ਜੀ ਨੂੰ ਪੁੱਤਾਂ ਤੋਂ ਵੱਧ ਪਿਆਰੇ ਗੁਰਸਿੱਖ ਅਗੰਮ ਅਪਾਰੇ, ਜੋ ਚਮਕੌਰ ਦੀ ਜੰਗ ਵਿੱਚ ਆਪਣੇ ਪਿਆਰੇ ਸ਼੍ਰੀ ਗੁਰੂ ਦਸ਼ਮੇਸ਼ ਪਿਤਾ ਜੀ ਦੇ ਗੜੀ ਦੇ ਉੱਪਰ ਦਰਸ਼ਨ ਕਰਦੇ ਹੋਏ ਲੱਖਾਂ ਨਾਲ ਜੂਝ ਗਏ। ਸਰੀਰ ਕਰਕੇ ਤੁੰਬਾ ਤੁੰਬਾ ਟੁਕੜੇ ਟੁਕੜੇ ਹੋ ਗਏ, ਮਾਨੋ ਗੁਰਬਾਣੀ ਦੇ ਹੁਕਮ ਬਿੰਦ ਬਿੰਦ ਚੁੱਕ ਚੁੱਕ ਹੋਏ ਨੂੰ ਪੂਰਾ ਕਰ ਰਹੇ ਹੋਣ। ਨਾ ਜ਼ਖਮਾਂ ਦੀ ਪਰਵਾਹ, ਨਾ ਫੱਟਾਂ ਦਾ ਦਰਦ, ਨਾ ਘਰਦਿਆਂ ਦਾ ਫਿਕਰ, ਨਾ ਲਸ਼ਕਰਾਂ ਦਾ ਖੌਫ। ਐਸੀ ਉਹਨਾਂ ਦੀ ਮੁਹੱਬਤ ਸੀ ਕਿ ਸਰੀਰ ਦੀ ਸੁੱਧ ਹੀ ਨਹੀਂ ਸੀ। ਕੌਣ ਹੈ ਇਹਨਾਂ ਆਸ਼ਕਾਂ ਵਰਗਾ? ਲਿਸਟ ਬਹੁਤ ਲੰਬੀ ਹੈ। ਇਸ ਲਿਸਟ ਵਿੱਚ ਉਹ ਆਸ਼ਕ ਹਨ ਜਿਨ੍ਹਾਂ ਨੇ ਜਿਉਂਦੇ ਜੀ ਆਪਣੇ ਖੋਪੜ ਲੁਹਾ ਲਏ, ਪਰ ਪਿਆਰੇ ਮਹਿਬੂਬ ਦੀ ਨਿਸ਼ਾਨੀ ਕੇਸਾਂ ਦਾ ਕਤਲ ਨਾ ਹੋਣ ਦਿੱਤਾ। ਉਹ ਆਸ਼ਕ ਵੀ ਹਨ ਜਿਨ੍ਹਾਂ ਨੇ ਮਹਿਬੂਬ ਦੇ ਮਹਿਬੂਬਾਂ ਦੀ ਜਾਨ ਬਚਾਉਣ ਲਈ ਆਪਣਾ ਬੰਦ ਕਟਵਾ ਲਿਆ ਅਤੇ ਮੂੰਹੋਂ ਸੀ ਨਾ ਉਚਾਰੀ। ਉਹ ਆਸ਼ਕ ਵੀ ਹਨ ਜਿਨ੍ਹਾਂ ਪਿਓ ਪੁੱਤਾਂ ਨੇ ਸਨਮੁਖ ਚਰਖੜੀ 'ਤੇ ਚੜ੍ਹ ਕੇ ਆਪਣੇ ਆਪ ਨੂੰ ਦੁਨਿਆਵੀ ਤੌਰ 'ਤੇ ਫਨਾਹ ਕਰਵਾ ਲਿਆ, ਪਰ ਪਿਆਰੇ ਦੇ ਪਿਆਰ ਨੂੰ ਦਾਗ ਨਾ ਲੱਗਣ ਦਿੱਤਾ। ਇਹ ਆਸ਼ਕਾਂ ਦਾ ਕਾਫਲਾ ਕੇਵਲ ਮਰਦਾਂ ਦਾ ਹੀ ਨਹੀਂ, ਬਲਕਿ ਇਸ ਵਿੱਚ ਫਿਦਾਇਨ ਹੋਣ ਵਾਲੀਆਂ ਸਿੱਖ ਬੀਬੀਆਂ ਵੀ ਹਨ। ਇਹਨਾਂ ਮਾਤਾਵਾਂ ਭੈਣਾਂ ਨੇ ਗੁਰੂ ਪਿਆਰੇ ਦੇ ਪਿਆਰ ਵਿੱਚ ਜੇਲ੍ਹਾਂ ਵਿੱਚ ਅਸਹਿ ਤੇ ਅਖੈ ਕਸ਼ਟ ਸਹਾਰੇ, ਸਵਾ ਮਣ ਦੇ ਪੀਸਣ ਪੀਸੇ, ਖੰਨੀ ਰੋਟੀ 'ਤੇ ਗੁਜ਼ਾਰਾ ਕੀਤਾ। ਜਾਨੋਂ ਪਿਆਰੇ ਆਪਣੇ ਲਖਤੇ ਜਿਗਰਾਂ ਨੂੰ, ਆਪਣੇ ਦਿਲ ਦੇ ਟੋਟਿਆਂ ਨੂੰ
ਆਪਣੇ ਸਾਹਮਣੇ ਟੁਕੜੇ ਟੁਕੜੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ। ਇੰਨਾ ਕੁਝ ਸਹਾਰਿਆ ਪਰ ਪਿਆਰੇ ਦੇ ਪਿਆਰ ਭਾਵ ਸਿੱਖੀ ਨੂੰ ਦਾਗ ਨਾ ਲੱਗਣ ਦਿੱਤਾ। ਹੋਰ ਬੇਅੰਤ ਅਜਿਹੇ ਆਸ਼ਕ ਹੋਏ ਹਨ ਜਿਨ੍ਹਾਂ ਦੀ ਨਾ ਗਿਣਤੀ ਹੋ ਸਕਦੀ ਹੈ, ਨਾ ਉਹਨਾਂ ਦੀ ਕੁਰਬਾਨੀ ਦਾ ਕੋਈ ਪਾਰਾਵਾਰ ਹੈ। ਸਭ ਤੋਂ ਉੱਤਮ ਤਾਂ ਉਹ ਹਨ ਜੋ ਮਾਇਆ ਦੇ ਅਤ ਮੋਹਣੇ ਨਜ਼ਾਰਿਆਂ ਵਿੱਚੋਂ ਧਿਆਨ ਹਟਾ ਕੇ ਪਿਆਰੇ ਨਾਲ ਨਾਮ ਬਾਣੀ ਰਾਹੀਂ ਮਨ ਜੋੜਦੇ ਹਨ। ਕੌਣ ਇਸ ਤੋਂ ਵੱਡੀ ਕੁਰਬਾਨੀ ਕਰ ਸਕਦਾ ਹੈ? ਕੌਣ ਹੈ ਜੋ ਗੁਰੂ ਜੀ ਦੇ ਅਨੰਨ ਸੇਵਕਾਂ ਖਾਲਸਿਆਂ ਤੋਂ ਵੱਡਾ ਆਸ਼ਕ ਹੈ? ਇਹ ਸੁਣ ਕੇ ਦੋਵੇਂ ਪੰਜਾਬੀ ਵੀਰਾਂ ਦੇ ਨੈਣ ਨਿਰਮਲ ਜਲ ਨਾਲ ਭਰ ਗਏ। ਉਹਨਾਂ ਨੇ ਕੇਸ ਰੱਖ ਕੇ ਗੁਰਸਿੱਖ ਆਸ਼ਕਾਂ ਵਰਗੇ ਬਣਨ ਦਾ ਪ੍ਰਣ ਕੀਤਾ। ਸਾਡੀ ਆਪ ਵੀਰਾਂ ਅਤੇ ਭੈਣਾਂ ਨੂੰ ਜੋ ਸਿੱਖ ਘਰਾਣਿਆਂ ਵਿੱਚ ਜੰਮੇ ਹਨ ਨੂੰ ਅਪੀਲ ਹੈ ਕਿ ਆਪਣਾ ਵਿਰਸਾ ਪਛਾਣੋ। ਸਮਝੋ ਤੁਸੀਂ ਕੌਣ ਹੋ। ਸ਼ੇਰਾਂ ਦੇ ਪੁੱਤ ਹੋ ਕੇ ਭੇਡਾਂ ਬੱਕਰੀਆਂ ਦੇ ਵੱਗਾਂ ਵਿੱਚ ਤੁਸੀਂ ਤੁਰੇ ਫਿਰਦੇ ਹੋ। ਤੁਸੀਂ ਉਹ ਪੰਖੀ ਹੋ ਜੋ ਪਿੰਜਰੇ ਵਿੱਚ ਰਹਿ ਕੇ ਆਪਣੇ ਖੰਭ ਭੁੱਲ ਗਏ ਹੋ ਅਤੇ ਹੁਣ ਉੱਡਣਾ ਵੀ ਭੁੱਲ ਗਏ ਹੋ। ਇਹ ਖੰਭ ਗੁਰਸਿੱਖੀ ਵਾਲੇ ਖੰਭ ਹਨ ਜਿਨ੍ਹਾਂ ਸਦਕਾ ਤੁਸੀਂ ਇਸ ਭਵਸਾਗਰ ਤੋਂ ਉਡਾਰੀ ਮਾਰ ਕੇ ਪਾਰ ਲੰਘ ਸਕਦੇ ਹੋ। ਆਓ ਪਿਆਰਿਓ, ਆਪਾਂ ਗੁਰਸਿੱਖੀ ਦੇ ਖੰਭ ਲਗਾ ਕੇ ਉੱਚੇ ਆਕਾਸ਼ਾਂ ਦੀਆਂ ਉਡਾਰੀਆਂ ਮਾਰੀਏ। ਧਰਤੀ ਤੇ ਕੀੜਿਆਂ ਵਾਂਗ ਰੇਂਗਣਾ ਬੰਦ ਕਰੀਏ। ਭਾਵ ਗੁਨਾਹਾਂ ਦੀ ਜ਼ਿੰਦਗੀ ਤਿਆਗ ਕੇ ਸਿਰ ਗੁਰੂ ਨੂੰ ਭੇਟ ਕਰਕੇ ਅੰਮ੍ਰਿਤ ਛਕ ਕੇ ਖਾਲਸਾ ਸਜ ਕੇ ਦੂਜਾ ਭਾਵ ਦੁਨੀਆ ਦੇ ਝੂਠੇ ਪਿਆਰ, ਝੂਠੀਆਂ ਆਸ਼ਕੀਆਂ ਮਸ਼ੂਕੀਆਂ ਛੱਡ ਕੇ ਇਸ਼ਕ ਹਕੀਕੀ ਧਾਰਨ ਕਰੀਏ। ਪਿਆਰਿਓ, ਇਸ ਆਸ਼ਕੀ ਦਾ ਆਗਾਜ਼ ਭਾਵ ਆਰੰਭ ਮਹਿਬੂਬੇ ਇਲਾਹੀ ਭਾਵ ਸਤਿਗੁਰਾਂ ਨੂੰ ਸਿਰ ਦੇ ਕੇ ਹੁੰਦਾ ਹੈ। ਅੰਮ੍ਰਿਤ ਛਕਣ ਸਮੇਂ ਗੁਰੂ ਜੀ ਨੂੰ ਸਿਰ ਦੇ ਕੇ ਸਿੱਖੀ ਮਿਲਦੀ ਹੈ। ਹੋਰ ਕਿਸੇ ਸਟੋਰ ਜਾਂ ਬਾਜ਼ਾਰ ਤੋਂ ਸਿੱਖੀ ਨਹੀਂ ਮਿਲਦੀ। ਸਿੱਖੀ ਤਾਂ ਸਿਰ ਦੇ ਕੇ ਮਿਲਦੀ ਹੈ ਅਤੇ ਇਹ ਆਸ਼ਕੀ ਐਸੀ ਹੈ ਜੋ ਹਮੇਸ਼ਾ ਨਾਲ ਨਿਭਦੀ ਹੈ। ਦੁਨਿਆਵੀ ਆਸ਼ਕੀਆਂ ਤਾਂ ਇਸ ਸਰੀਰ ਤੱਕ ਹੀ ਹੁੰਦੀਆਂ ਹਨ ਅਤੇ ਮਰਨ ਨਾਲ ਖਤਮ ਹੋ ਜਾਂਦੀਆਂ ਹਨ। ਆਓ ਆਪਾਂ ਸੱਚੇ ਆਸ਼ਕ ਬਣ ਕੇ ਆਪਣਾ ਜਨਮ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।